बग्गी पंजाब गाना है। थोड़ा सिर थले करो तो ज्यादा चलेगा। हेलो गाइस, सत श्री अकाल, आदाब, नमस्कार, वेलकम बैक टू आवर यूट्यूब चैनल लकी अरबी व्लॉग। मैं हां लकी ते मैं हां थोड़ा अपना विक्रमजीत सिंह ते हाजिर हां फिर थोड़े वास्ते एक नवी रिएक्शन वीडियो लेके। सो गाइस, आज दी जो वीडियो है एक बड़ी ही स्पेशल स्पेशल ते स्पेशल वीडियो है, क्योंकि स्पेशल असली इस वास्ते बहुत ही ज्यादा कमेंट आए, इतने कमेंट किसी और वीडियो ते नहीं आए कि बागी पंजाब सॉन्ग ते करो रिएक्शन। बदौलत असीं तुहाडे सामने पेश करन लगे, उन्हां लई भी पेश करन लगे जिन्हां वालों कमेंट कीते गए ने। सिंगर ने बहुत ही शानदार सॉन्ग होने की उम्मीद है। फिर भी रहा बाकी पंजाब, डर उस वेले तो जालम सरकारी किते हो ना जावे बाकी पंजाब। बाकी पंजाब बा कमाल है शुरू तो ही। ए भी चट्ठा साहब दी आवाज किसाना लई पाकिस्तानियों का प्यार जियो टावर साड़ दिते गए पंजाब विच, सो उनकी वीडियो दिखाई गई है जियो नूं टोटली बायकॉट। सही गल सही गल क्या बात है, क्या बात है, बिल्कुल सच ही, बिल्कुल सच, वधिया गल कही गाने विच। बब्बू मान साहब साडे पहुंचे होने धरने ते, लंगर दी सेवा। समान साडे कोल बड़ा नहीं, लोड़ नहीं पाए ना ही रब पाए। सही गल है। भगत सुराबा दुल्ला पट्टी दे निजाम पुरस नवाज खोकर सारंग सुल्तान दिल्ली दिया हिक ते झंडा गदया सरकार दा ता देख गया मुंह जटिया 12 लाख ने जो वक्त सवाया सिरसा पाया देख तीर जान निशाने उते सिधा लगया वीरो हौसला जे किते देण लग जे जवाब कदो पिंडरा वाले नु तुसी कर लियो याद जिने कौन बगावत दा सब कुछ दिता तहरीक जी झंडा कढ़िया सरकार दा तां देख गया मूह अड्डिया 12 लाख ने जो वक्त सवाया रब नूं पाया देख तीर जां निशाने उत्ते सिधा लगया दिल्ली दिया इक उत्ते झंडा कढ़िया सरकार पाकिस्तान भी इन्ना प्यार किसानों वास्ते।
बहुत वधिया बहुत वधिया। एक कप च पाकिस्तानी फ्लैग ते एक कप च अपना केसरी निशान। लास्ट विच जो लाइन गई वो भी बढ़िया कमाल दी है। सो गाइस ऐसी सॉन्ग बागी पंजाब सॉन्ग बागी पंजाब बड़ा ही कहंट सॉन्ग सी। बहुत ही वधिया सॉन्ग है। मतलब सानू इन्नी खुशी हो रही है कि कहनो ते असी लैंदा पंजाब ते चढ़दा पंजाब है साडे वास्ते, लेकिन ए बिलकुल भी नहीं है साडे वास्ते नहीं है। ए जो सरकार लेंदा, ने जो लैंदा पंजाब ते चढ़दा पंजाब है असी नु सांझा पंजाब सांझा पंजाब कहना ज्यादा वधिया लगेगा सानू, क्योंकि लैंदा चढ़दा कुछ ठीक नहीं है। हां जी बिल्कुल, बट सांझा आपां कहिए ते ज्यादा बेटर रहेगा। हां जी देखो ना दिलों विच जदों दूरियां नहीं हैगियां ते फिर असी वक वक क्यों कहिए। बस एक बॉर्डर है, बॉर्डर मतलब कि दिला बॉर्डर नहीं है। हां जी दिल एक ही है, आवाम एक ही है, लोग एक ने, प्यार एक है। हां जी ताही ते इना ਤੁਹਾਡੇ ਵੱਲੋਂ ਪਿਆਰ ਸਾਨੂੰ ਮਿਲ ਰਿਹਾ ਹੈ ਤੇ ਜੋ ਪਿਆਰ ਮਿਲ ਰਿਹਾ ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਗਾਣੇ ਵਿੱਚ ਪੂਰੀ એનર્ਜੀ ਸੀ। हां जी बिल्कुल, ਸੱਠਾ ਸਾਹਿਬ ਨੇ ਬੜਾ ਹੀ ਸ਼ਾਨਦਾਰ ਤੀਰ ਛੱਡਿਆ। हां जी ਬਿਲਕੁਲ, ਫਰਸਟ ਲਾਈਨ ਦੇਖੋ ਨਾ ਉਹਨਾਂ ਨੇ ਕੀ ਸੀ, ਕਿਸਾਨਾਂ ਨੇ ਦਿੱਲੀ ਦੇ ਧਰਨੇ ਉੱਤੇ ਧਰਨਾ ਲਾਇਆ ਹੋਇਆ, ਦਿੱਲੀ ਦੀ ਹਿੱਕ ਉੱਤੇ ਜਾ ਕੇ ਤੇ ਸਾਰੀ ਸਰਕਾਰ ਨੂੰ ਹਿਲਾਇਆ ਹੋਇਆ। 12 ਲੱਖ ਜਿਹੜੇ ਨੇ ਨਾ ਉਹਨਾਂ ਨੇ ਪੂਰੇ 1.25 ਲੱਖ ਮੂੰਹ ਅੱਡਿਆ ਰਹਿ ਗਿਆ। ਹਾਂਜੀ ਬਿਲਕੁਲ ਬਿਲਕੁਲ, ਤੇ ਬੋਲਾਂ ਵਿੱਚ ਬੋਲਾਂ ਦੇ ਰਹੀ ਦਾ ਤੁਸੀਂ ਇਸ ਗਾਣੇ ਦੀ ਇਸ ਜੋ ਇਹ ਜੋ ਲਿਰਿਕਸ ਨੇ ਇਹਦੀ ਜੋ ਤਾਰੀਫ ਕਰ ਨਹੀਂ ਸਕਦੇ ਕਿਉਂਕਿ ਗਾਣਾ ਹੀ ਇੰਨਾ ਵਧੀਆ ਹੈ। ਹਾਂਜੀ ਤੇ ਇਸ ਗਾਣੇ ਵਿੱਚ ਦੇਖੋ ਨਾ ਸਾਡੇ ਹਿੰਦੁਸਤਾਨ ਦੇ ਕਿੰਨੇ ਵੱਡੇ ਵੱਡੇ ਮਹਾਨ ਸ਼ਖਸੀਅਤਾਂ ਦਾ ਜ਼ਿਕਰ ਕੀਤਾ ਗਿਆ ਹੈ। ਹਰੀ ਸਿੰਘ ਨਲਵਾ ਜੀ ਦੀ ਗੱਲ ਕੀਤੀ ਗਈ, ਮਹਾਰਾਜਾ ਰਣਜੀਤ ਸਿੰਘ ਦੀ ਅੱਛਾ ਤੁਹਾਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਨਾਲ ਸਾਡਾ ਪੰਜਾਬ ਇੰਨਾ ਵੱਡਾ ਇੰਨਾ ਜ਼ਿਆਦਾ ਵਾਈਡ ਸੀ ਨਾ, ਲੇਕਿਨ ਇਹ ਸਰਕਾਰਾਂ ਨੇ ਆ ਕੇ ਉਹਨੂੰ ਇੱਕ ਛੋਟਾ ਪੰਜਾਬ ਬਣਾ ਦਿੱਤਾ ਬਿਲਕੁਲ। ਤੇ ਹੋਰ ਦੇ ਹੋਰ ਮਹਾਰਾਜਾ ਰਣਜੀਤ ਸਿੰਘ ਦੇ ਨੇ ਤੇ ਕੋਈ ਨੂਰ ਹੀਰਾ ਵੀ ਬਿਲਕੁਲ, ਲੇਕਿਨ ਕਹਿੰਦੇ ਨੇ ਉਹਨਾਂ ਦੇ ਮਰਨ ਤੋਂ ਬਾਅਦ ਜੋ ਸਰਕਾਰ ਜੋ ਹੈ ਉਹ ਲੈ ਗਈ ਸੀ, ਇੰਗਲੈਂਡ ਲੈ ਗਈ ਸੀ ਨਾ ਕੋਹਿਨੂਰ ਹੀਰਾ। ਤੇ ਜਦ ਤੱਕ ਸਾਡਾ ਸਿੱਖ ਰਾਜ ਕਾਇਮ ਸੀ ਤਦ ਤੱਕ ਕੋਈ ਇਹਨੂੰ ਹੱਥ ਨਹੀਂ ਲਾ ਸਕਦਾ ਸੀ, ਲੇਕਿਨ ਸਿੱਖ ਰਾਜ ਹਮੇਸ਼ਾ ਕਾਇਮ ਰਹੇਗਾ, ਕਾਇਮ ਰਹੇਗਾ। ਹਾਂਜੀ ਬਿਲਕੁਲ। ਸੋ ਗੱਲ ਜੇ ਹੋਈ ਭਗਤ ਸਿੰਘ ਜੀ ਦੀ, ਗੱਲ ਹੋਈ ਕਰਤਾਰ ਸਿੰਘ ਸਰਾਭਾ ਦੀ, ਗੱਲ ਹੋਈ ਦੁੱਲਾ ਪੱਟੀ ਦੀ ਤੇ ਨਾਲ ਨਾਲ ਗੱਲ ਹੋਈ ਪਿੰਡਰਾਂ ਵਾਲੇ ਦੀ। ਜੇ ਤੁਸੀਂ ਆਪਣਾ ਅਗਰ ਤੁਹਾਡੇ ਵਿੱਚ ਜੋਸ਼ ਖਤਮ ਹੋ ਗਿਆ ਤੇ ਯਾਦ ਕਰੋ ਉਸ ਪਿੰਡਰਾਂ ਵਾਲਿਆਂ ਨੂੰ ਤੇ ਤੁਸੀਂ ਦੁਬਾਰਾ ਤੁਹਾਡੇ ਇੱਕ ਵਿੱਚ ਇੱਕ ਫਿਰ ਤੋਂ ਜੋਸ਼ ਆ ਜਾਏਗਾ, ਪਾਵਰ ਆ ਜਾਏਗੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸੌਂਗ ਦੇ ਰਾਹੀਂ ਸਾਨੂੰ ਇੰਨਾ ਜੋਸ਼ ਦਿੱਤਾ ਹੈ, ਸਾਡੇ ਵਿੱਚ ਜੋਸ਼ ਭਰਿਆ, ਕਿਸਾਨਾਂ ਲਈ ਤੁਸੀਂ ਇੰਨਾ ਪਿਆਰ ਬਖਸ਼ਿਆ। ਇਹ ਮੈਸੇਜ ਨਹੀਂ ਆਉਂਦੇ, ਜੇ ਇੱਕ ਮਿੰਟ ਨਹੀਂ ਆਉਂਦੇ ਤੇ ਸਾਨੂੰ ਸ਼ਾਇਦ ਪਤਾ ਵੀ ਨਹੀਂ ਲੱਗਦਾ ਕਿ ਪਾਕਿਸਤਾਨ ਵਿੱਚ ਵੀ ਇੰਨੀ ਸਪੋਰਟ ਸਾਰੇ ਕਿਸਾਨਾਂ ਨੂੰ ਮਿਲ ਰਹੀ ਹੈ। ਹਾਂਜੀ ਬਿਲਕੁਲ, ਵੈਸੇ ਤੇ ਸਪੋਰਟ ਭਾਵੇਂ ਅਮਰੀਕਾ ਹੋਵੇ, ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਕਿਤੇ ਵੀ ਹੋਵੇ, ਪੂਰੇ ਦੇਸ਼ ਪੂਰੇ ਵਰਲਡ ਵਿੱਚ ਆਪਣੇ ਕਿਸਾਨ ਵੀਰਾਂ ਦੀ ਸਪੋਰਟ ਹੋ ਰਹੀ ਹੈ ਤੇ ਨਾਲ ਦੀ ਨਾਲ ਜੋ ਪਾਕਿਸਤਾਨ ਤੋਂ ਪਿਆਰ ਆ ਰਿਹਾ ਉਹ ਬਹੁਤ ਹੀ ਕਾਬਿਲੇ ਤਾਰੀਫ ਹੈਗਾ। ਹਾਂਜੀ ਬਿਲਕੁਲ ਬਿਲਕੁਲ। ਸੋ ਗਾਈਸ ਇਹ ਸੀ ਸਾਡੇ ਵੱਲੋਂ ਇੱਕ ਛੋਟਾ ਜਿਹਾ ਰਿਐਕਸ਼ਨ ਔਨ ਬਾਗੀ ਪੰਜਾਬ, ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜੇ ਤੁਹਾਡੀ ਵੀ ਕੋਈ ਫਰਮਾਇਸ਼ ਹੈ ਤੇ ਕਰੋ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਤੇ ਕਰੋ, DM ਕਮੈਂਟ ਸੈਕਸ਼ਨ ਵਿੱਚ ਵੀ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਲੇਕਿਨ ਤੁਹਾਡੇ ਕਮੈਂਟਸ ਇੰਨੇ ਜ਼ਿਆਦਾ ਆਉਂਦੇ ਨੇ ਕਿ ਨੀਚੇ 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 ਹੋ ਜਾਂਦੇ ਨੇ। ਸੋ ਗਾਈਜ਼ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ, ਇੰਸਟਾਗ੍ਰਾਮ ਤੇ DM ਕਰੋ ਤਾਂ ਕਿ ਤੁਹਾਡੇ ਕਮੈਂਟਸ ਜੋ ਨੇ ਸਾਡੇ ਕੋਲੋਂ ਪ੍ਰੋਪਰ ਪਰ ਅਸੀਂ ਤੁਹਾਨੂੰ ਵਾਚ ਆਊਟ ਕਰ ਸਕੀਏ। ਹਾਂਜੀ ਬਿਲਕੁਲ। ਸੋ ਗਾਈਜ਼ ਇਹ ਸੀ ਅੱਜ ਦੀ ਰਿਐਕਸ਼ਨ ਵੀਡੀਓ ਔਨ ਬਾਗੀ ਪੰਜਾਬ। ਸੋ ਮਿਲਦੇ ਹਾਂ ਇੱਕ ਅਗਲੀ ਨਵੀਂ ਰਿਐਕਸ਼ਨ ਵੀਡੀਓ ਚ। ਟਿਲ ਦੈਨ ਬਾਏ ਬਾਏ, ਟੇਕ ਕੇਅਰ, ਰੱਬ ਰੱਖਾ।